持ち帰りはい。全部。COB였습니다.はい。ごめん、差し押さ入れた？大丈夫大丈夫大丈夫。入れてもいいよ。
ਰਾਤੀ 10-11 ਵਜੇ ਜਿਹੜਾ ਨਾ ਇਹਨੂੰ ਅਪਲੋਡ ਕਰਾਂਗਾ। Some sauce on. What? ਨਹੀਂ ਬਸ ਇਹ ਸੌਸ ਬੜਾ ਮਜ਼ੇਦਾਰ ਹੈ। ਚੈੱਕ ਕੀਤਾ ਕਰਾਇਆ ਇਹਨੇ ਚੈੱਕ।半分ね。最後これソース入れてないじゃん。これそう。2つ。OK。これ半分にしてこっちで食べる。食べる？ ਉਧਰ ਹੀ ਖਾਵਾਂਗੇ ਜਾ ਕੇ। ਅੱਜ ਦੇ ਖਾਣਾ ਬਦਲਾ ਕੇ ਅੱਛਾ। ਉਹ ਕਿਉਂ ਦਾ ਕਰਾਇਆ ਫਿਰ? ਉਹਨੇ ਕਿ ਵਿੱਚੋਂ ਕੱਟ ਦਿੱਤਾ ਓਕੇ ਆ ਵਿੱਚੇ ਕੱਟਿਆ ਆ どうぞ。半分したいねうん？ ਓਕੇ ਪੂਰਾ ਹੀ ਖਾਓ ਜੀソースの